ਮੇਰੇ ਮੇਰੇ ਹਲਕੇ 'ਚ ਬੰਦੇ ਤੇ ਪੁੱਤ ਬਣ ਕੇ ਕੰਮ ਕਰ ਲੈਣ ਨੂੰ ਪੁੱਠਾ ਢੰਗ ਦੂੰਗਾ ਸਮਝ ਗਿਆ ਮੈਂ ਕਿ ਤੁਹਾਨੂੰ ਮਾੜੀ ਮੋਟੀ ਕਿ ਨਹੀਂ ਜਦੋਂ ਪੈਸੇ ਸਰਕਾਰ ਤੋਂ ਨਵੀਂ ਦੇ ਲੈ ਰਹੇ ਨੇ ਅੱਬਲ ਦੇ ਲੈ ਰਹੇ ਨੇ ਪੁਰਾਣੀ ਇੱਟ ਲੱਗ ਰਹੀ ਹੈ ਤੁਸੀਂ ਤੁਸੀਂ ਅੱਖਾਂ ਬੰਦ ਕਰਕੇ ਸੁੱਤੇ ਪਏ ਅੰਨੇ ਤੁਸੀਂ ਕਿ ਹੈ ਜੇ ਇਹੋ ਜਿਹੇ ਕੁੱਤੇ ਕੰਮ ਕਰਨੇ ਨੇ ਨਾ ਮੈਂ ਇਹੋ ਜਿਹਾ ਟੰਗੂਗਾ ਵੀ ਮੁੜ ਕੇ ਸਾਰੀ ਉਮਰ ਅੱਤਲਾ ਲਾ ਦੇਖੋਗੇ ਨੰਬਰ ਨਹੀਂ ਆਏਗਾ ਨਹੀਂ ਨਹੀਂ ਹੁਣੀ ਕੀ ਕਰਾ ਦਿੰਦੇ ਹੋ ਹੁਣ ਤਾਂ ਜੋ ਕਰਾਉਣਾ ਮੈਂ ਆਪੇ ਕਰਾ ਲੂੰਗਾ ਸਰਕਾਰ ਤੋਂ ਪੈਸੇ ਨਵੀਂ ਦੇ ਤੇ ਮਾਂ ਉਹਰੇ ਮਾੜਾ ਲੈ ਜਾਣ ਕੀ ਗੱਲ ਬਈ ਅੱਗੇ ਤੋਂ ਇਹ ਅੱਜ ਮੈਂ ਲਾਸਟ ਫਸਟ ਐਂਡ ਲਾਸਟ ਟਾਈਮ ਵਾਰਨਿੰਗ ਦਿੱਤੀ ਤੁਹਾਨੂੰ ਅਗਲੇ ਹਫ਼ਤੇ ਨੂੰ ਫੇਰ ਆਉਂਗਾ ਸੰਡੇ ਨੂੰ ਮੈਨੂੰ ਸਾਰੇ ਦੇ ਵਿੱਚ ਇੱਕ ਪੁਰਾਣੀ ਇੱਟ ਚਮਕ ਗਈ ਨਾ ਨਾਲੇ ਠੇਕੇਦਾਰ ਨੂੰ ਪੁੱਠਾ ਟੰਗ ਦੋ ਨਾਲੇ ਤੁਹਾਨੂੰ ਪੁੱਠਾ ਟੰਗ ਦੂੰਗਾ चैंबर बनने ने यार कमाल की शर्म है तुम बड़ी मोटी कि नहीं जो पैसे सरकार तो नवी दे लै रहे ने अबल दे लै रहे ने पुरानी इट लग रही है तुसी, तुसी अखा बंद करके सुत पे अन्ने के है नहीं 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 सॉरी दे लगते मेरे मेरे हल्के बंदे तो पुत बन के काम कर लो मैं पुठा ढंग दूंगा समझ गए आके कले कले और इट मैं ना पुरानी जे पुरानी ठेके च है तो ठेके पुरानी लगे जे नवी अबल तो अबड़ लगे समझ गए इस तो मुड़ के मैं करो देख लो पुठा ढंग दूंगा जे इस तो मुड़ के यह जी नॉनसेंस मैं बर्दाश्त कर ली नहीं नहीं सर नहीं सर अख किन्ने दिन हो गए अड़े मारे उरे परसों थो फिर उरे सारे सारे चैंबर जो पुरानी इट के टुटी हुई इट के बनी जाते थोड़ा दिखते नहीं है मैनू मैनू मैं अगले हफ्ते फिर आऊंगा संडे को मैनू सारे दे विच एक पुरानी इट चमक गई ना नाले ठेकेदार पुठा टंग दो नाले थोनू पुठा टंग दूंगा कित किसी गलतफहमी च हो सरकार तो पैसे नवी दे ते माँ उरे माड़ा ले जाण की गल बई अगे तो यह अज मैं लास्ट फस्ट एंड लास्ट टाइम वार्निंग दी थोनू आके देखो रे सारा गंद है जिहड़ा वह पाई जांदे रहे हैं दसो की है रेते रेते दे विच पैसे नवी लेके सरकार तो मुड़े थक जाने पुरानी इटा
जे थोनू कोई तंग करता थोड़े तो कोई चोनी की झाक करता मैनू दसो पुठा मैं टंगूगा ठीक है सर। पर जे माड़ा काम करता ਜਿੰਨੇ ਦੇ ਸਰਕਾਰ ਤੋਂ ਪੈਸੇ ਲੈਣੇ ਹੋ ਉਹ ਕੰਮ ਸਵਾਇਆ ਕਰ ਸਕਦੇ ਹੋ ਤਾਂ ਹਲਕੇ 'ਚ ਕੰਮ ਕਰਨਾ ਨਹੀਂ ਮੈਂ ਨਹੀਂ ਕੰਮ ਕਰਨ ਦੇਣਾ ਹੈਗਾ ਠੀਕ ਹੈ ਨਾ ਨੀਚੇ ਉਹ ਤੋਂ ਮੁੜ ਕੇ ਨੁਕਸਾਨ ਹੋਗਾ ਤੇ ਜ਼ਿੰਮੇਵਾਰ ਆਪ ਹੋਗੇ ਕੋਈ ਦਿੱਕਤ ਨਹੀਂ ਆਏਗੀ ਜੀ ਕੋਈ ਦਿੱਕਤ ਨਹੀਂ ਤੁਸੀਂ ਪਹਿਲਾਂ ਵਾਲਾ ਕੰਮ ਪਹਿਲਾਂ ਲੁੱਟਾਂ ਜਿਹੜੀਆਂ ਚੱਲਦੀਆਂ ਸੀਗੀਆਂ ਉਹੀ ਹੁਣ ਫਿਰ ਦੁਆਰਾ ਚਲਾ ਰੱਖੀਆਂ ਨੇ ਯਾਰ ਕੱਲਾ ਕੱਲਾ ਪੱਟ ਦੋ ਮੈਂ ਅਗਲੇ ਸੰਡੇ ਫੇਰ ਆਉਂਗਾ ਕੋਈ ਦਿੱਕਤ ਨਹੀਂ ਜਿੱਥੋਂ ਮਰਜ਼ੀ ਪੱਟ ਜੇ ਮੈਨੂੰ ਇੱਕ ਇੱਟ ਮਾੜੀ ਦੇਗੀ ਇੱਕ ਪਾਈਪ ਮਾੜੀ ਦੇਗੀ ਕੋਈ ਦਿੱਕਤ ਨਹੀਂ ਠੀਕ ਹੈ ਨਾ ਮੇਰੇ ਤੋਂ ਪੂਰਾ ਕੋਈ ਨਹੀਂ ਹੋਊਗਾ।